ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਸਿੱਖਾਂਗੇ crypto.com ਐਕਸਚੇਂਜ ਨੂੰ ਯੂਜ਼ ਕਰਨਾ। ਫਸਟ ਆਫ ਆਲ ਆਪਾਂ ਨੂੰ ਇਹਦੇ 'ਤੇ ਲੌਗਇਨ ਕਰਨਾ ਪਏਗਾ ਐਂਡ ਅਗਰ ਤੁਹਾਡਾ ਲੌਗਇਨ ਨਹੀਂ ਬਣਿਆ ਇਹਦੇ 'ਤੇ ਦੈਨ ਆਪਾਂ ਸਾਈਨ ਅਪ ਕਰਾਂਗੇ। ਸਾਈਨ ਅਪ ਕਰਨ ਦੇ ਲਈ ਅਗਰ ਤੁਸੀਂ crypto.com ਐਪ ਦੇ ਯੂਜ਼ਰ ਹੋ, ਜਿਹੜਾ ਕਿ ਫ਼ੋਨ ਦੇ ਵਿੱਚ ਯੂਜ਼ ਕੀਤਾ ਜਾਂਦਾ ਆ, ਇਹਨੂੰ ਵੈਲਟ ਵੀ ਕਹਿ ਦਿੰਦੇ ਆ ਨਾ, crypto.com ਦਾ ਵੈਲਟ। ਐਂਡ ਅਗਰ ਤੁਸੀਂ ਇਹਦੇ ਯੂਜ਼ਰ ਆਲਰੇਡੀ ਹੈਗੇ ਹੋ ਦੈਨ ਤੁਹਾਨੂੰ ਸਾਈਨ ਇਨ ਕਰਨ ਦੀ ਲੋੜ ਨਹੀਂ ਹੈਗੀ, ਸਾਈਨ ਅਪ ਕਰਨ ਦੀ। ਤੁਸੀਂ ਸੇਮ ਹੀ ਲੌਗਇਨ ਯੂਜ਼ ਕਰਕੇ ਇਹ ਇੱਥੇ ਲੌਗਇਨ ਕਰ ਸਕਦੇ ਹੋ ਐਕਸਚੇਂਜ ਦੇ ਉੱਤੇ। ਐਂਡ ਅਗਰ ਤੁਸੀਂ ਨਹੀਂ ਹੈਗੇ ਦੈਨ ਤੁਹਾਨੂੰ ਇੱਕ ਲੌਗਇਨ ID ਬਣਾਉਣੀ ਪਏਗੀ ਅਤੇ ਉਹਦੇ ਲਈ ਤੁਹਾਨੂੰ ਇਹ ਸਾਰੀਆਂ ਫੋਲੋਇੰਗ ਇੰਸਟਰਕਸ਼ਨਸ ਜਿਹੜੀਆਂ ਉਹ ਦਿੰਦੇ ਆ ਉਹ ਆਪਾਂ ਨੂੰ ਫੋਲੋ ਕਰਨੀਆਂ ਪੈਣਗੀਆਂ। ਲਾਈਕ ਤੁਹਾਨੂੰ ਇੱਥੇ ਆਪਣਾ ਨਾਮ, ਲਾਸਟ ਨਾਮ, ਮਤਲਬ ਸਭ ਕੁਛ ਫਿਲ ਕਰਨਾ ਪਏਗਾ, ਈਮੇਲ ID ਐਂਡ ਦੈਨ ਇਹ ਤੁਹਾਡੇ ਤੋਂ ਪੁੱਛਦੇ ਆ ਰੈਫਰਲ ਕੋਡ ਐਂਡ ਤੁਹਾਡੇ ਤੋਂ ਤੁਹਾਡੀ ID ਵੀ ਪੁੱਛਦੇ ਆ ਐਂਡ ਉਹਨੂੰ ਵੈਰੀਫਾਈ ਕਰਨ ਦੇ ਲਈ ਇਹ 1-2 ਦਿਨ ਲੈ ਲੈਂਦੇ ਆ। ਦੈਨ ਆਪਾਂ ਕ੍ਰੀਏਟ ਕਰ ਲਵਾਂਗੇ ਅਕਾਊਂਟ ਕ੍ਰੀਏਟ ਕਰਨ ਤੋਂ ਬਾਅਦ ਕੁਛ ਇੱਦਾਂ ਦਾ ਦਿਖੇਗਾ ਆਪਣਾ ਅਕਾਊਂਟ। ਐਂਡ ਇਹਨਾਂ ਦੋਨਾਂ ਦੇ ਵਿੱਚ ਇਹੀ ਡਿਫਰੈਂਸ ਆ ਕਿ ਇਹ ਜਿਹੜੀ crypto.com ਐਕਸਚੇਂਜ ਆ ਨਾ, ਇਹਦੇ 'ਤੇ ਇਹਦਾ ਨਾ ਥੋੜ੍ਹਾ ਡਾਰਕ ਜਿਹਾ ਲੋਗੋ ਆ, ਲਾਈਕ ਥੋੜ੍ਹਾ ਬਲੈਕਿਸ਼ ਜਿਹਾ। ਅਦਰਵਾਈਜ਼ ਜਿਹੜੀ ਦੂਸਰਾ ਐਪ ਆ ਉਹਦਾ ਹੈਗਾ ਨੇਵੀ ਬਲੂ ਕਲਰ ਦੇ ਵਿੱਚ। ਦਿਸ ਇਜ਼ ਦਾ ਓਨਲੀ ਡਿਫਰੈਂਸ ਆਈ ਥਿੰਕ। ਐਂਡ ਫਸਟ ਆਫ ਆਲ ਇੱਥੇ ਆਪਣਾ ਓਵਰਵਿਊ ਕਿ ਹਾਂਜੀ ਕਿੰਨੇ ਆਪਾਂ ਕੋਇਨਸ ਇੱਥੇ ਬਾਏ ਕੀਤੇ ਆ। ਉੱਥੇ 2 ਤਰੀਕੇ ਦੇ ਨਾਲ ਆਪਾਂ ਨੂੰ ਸ਼ੋ ਹੁੰਦੀ ਹੈਗੀ ਕਿ ਆਪਣੇ ਕੋਇਨਸ ਦੀ ਵੈਲਿਊ ਕਿਹੜੀ ਆ। ਇਹਨੇ USD ਵੀ ਸ਼ੋ ਹੁੰਦੀ ਆ ਐਂਡ BTC ਦੇ ਵਿੱਚ ਵੀ ਸ਼ੋ ਹੁੰਦੀ ਆ। ਇੱਥੇ ਮੈਨੂੰ ਸ਼ੋ ਨਹੀਂ ਹੋ ਰਹੀ ਹੈਗੀ ਬਟ ਅਨਦਰ ਕੰਪਿਊਟਰ 'ਤੇ ਅਗਰ ਆਪਾਂ ਲੌਗਇਨ ਕਰਦੇ ਹਾਂ ਤਾਂ ਉੱਥੇ ਇਹ BTC ਦੇ ਵਿੱਚ ਵੀ ਸ਼ੋ ਹੁੰਦੀ ਆ। ਨਾਓ ਫਸਟ ਆਫ ਆਲ ਫਰੋਮ these boxes ਇੱਥੋਂ ਆਪਾਂ ਨੂੰ 3 ਆਪਸ਼ਨਸ ਦਿੰਦੇ ਆ ਕਿ ਇਹ ਸਟੇਕ ਕਰਨ ਦੀਆਂ, ਅਰਨ ਕਰਨ ਦੀਆਂ ਐਂਡ ਸੁਪਰ ਚਾਰਜ ਐਂਡ ਸਿੰਡੀਕੇਟ। ਸਟੇਕ ਕਰਨ ਦੇ ਵਿੱਚ ਆਪਾਂ ਕੀ ਕਰਨਾ ਆ ਕਿ ਆਪਣੇ ਕੋਲ CRO ਹੋਣੇ ਚਾਹੀਦੇ ਆ। ਇਹ ਐਕਸਚੇਂਜ ਵਾਲਿਆਂ ਦੇ ਜਿਹੜੇ ਆਪਣੇ ਟੋਕਨਸ ਨੇਗੇ, ਕੋਇਨਸ ਨੇ, ਉਹਨਾਂ ਨੂੰ ਆਪਾਂ ਨੇ ਹੋਲਡ ਕਰਕੇ ਰੱਖਣਾ ਆ ਫॉर ਸਪੈਸੀਫਿਕ ਟਾਈਮ ਪੀਰੀਅਡ। ਅਤੇ ਉੱਥੇ ਇਹ ਆਪਾਂ ਨੂੰ 20 to 100% ਡਿਸਕਾਊਂਟ ਦਿੰਦੇ ਆ ਅਗਰ ਆਪਾਂ ਕੋਈ ਵੀ ਬਾਏ ਜਾਂ ਸੈੱਲ ਕਰਨ ਦੇ ਲਈ CRO ਯੂਜ਼ ਕਰਦੇ ਹਾਂ। ਲਾਈਕ CRO ਦੇ ਨਾਲ ਆਪਾਂ ਅਗਰ ਪੇ ਕਰਦੇ ਹਾਂ ਉਹ ਫੀਸ, ਉਹਦੇ ਲਈ ਆਪਾਂ ਨੂੰ ਇੰਨਾ ਕੁ ਦੇ ਦਿੰਦੇ ਆ ਡਿਸਕਾਊਂਟ। ਐਂਡ ਸੈਕਿੰਡ ਉਹਨਾਂ ਨੇ ਆਪਸ਼ਨ ਦਿੱਤੀ ਆਪਾਂ ਨੂੰ ਅਰਨ ਕਰਨ ਦੀ। ਇਹਦੇ ਵਿੱਚ ਆਪਾਂ ਨੂੰ ਇਹ ਇੰਟਰਸਟ ਦਿੰਦੇ ਆ 10% ਅਗਰ ਆਪਾਂ CRO ਨੂੰ 180 ਡੇਜ਼ ਤੱਕ ਹੋਲਡ ਕਰਕੇ ਰੱਖਦੇ ਹਾਂ। ਐਂਡ ਇਹਦੇ ਵਿੱਚ ਆਪਾਂ ਨੂੰ ਹਿਸਟਰੀ ਵੀ ਸ਼ੋ ਹੋ ਜਾਂਦੀ ਆ ਕਿ ਹੁਣ ਤੱਕ ਕਿੰਨੇ ਆਪਾਂ ਨੇ ਕਰ ਲਏ ਨੇ ਅਰਨ ਆਪਾਂ ਸਟੇਕ ਕਰਕੇ। ਐਂਡ ਸੌਫਟ ਸਟੇਕਿੰਗ ਦਿਸ ਇਜ਼ ਆਲਸੋ ਦਾ ਸੇਮ ਥਿੰਗ। ਇਹਦੇ ਵਿੱਚ ਆਪਾਂ ਨੂੰ ਸੇਮ ਡੇ ਇਹ ਪੇ ਕਰ ਦਿੰਦੇ ਆ ਹੈ। ਐਂਡ ਸੈਕਿੰਡ ਥਿੰਗ ਜਿਹੜੀ ਹੈਗੀ ਆ ਉਹ ਹੈਗੀ ਸੁਪਰ ਚਾਰਜ ਦੀ। ਸੁਪਰ ਚਾਰਜ ਦੇ ਵਿੱਚ ਇਹ ਆਪਾਂ ਨੂੰ ਇੱਕ ਸਪੈਸੀਫਿਕ ਟੋਕਨ ਜਾਂ ਸਪੈਸੀਫਿਕ ਕੋਇਨ ਦਿੰਦੇ ਆ ਕਿ ਜਿਹੜਾ ਕਿ ਆਪਾਂ ਨੂੰ ਹੋਲਡ ਕਰਕੇ ਰੱਖਣਾ ਆ ਫॉर ਸਪੈਸੀਫਿਕ ਟਾਈਮ ਦੇ ਲਈ। ਐਂਡ ਉਹਦੇ ਉੱਤੇ ਆਪਾਂ ਨੂੰ ਐਜ਼ ਕੰਪੇਅਰ ਟੂ ਅਦਰ ਆਪਾਂ ਨੂੰ ਜ਼ਿਆਦਾ APA ਪੇ ਕਰਦੇ ਆ। ਇਸ ਤੋਂ ਪਹਿਲਾਂ ਚੱਲ ਰਿਹਾ ਸੀਗਾ ਇਹ ਇਥੀਰੀਅਮ ਦਾ, ਉਹਦੇ ਉੱਤੇ ਜ਼ਿਆਦਾ ਸੀਗਾ ਅਰਾਊਂਡ 4 ਪੁਆਇੰਟ ਸਮਥਿੰਗ ਇੰਨਾ ਕੁ APA ਇਹ ਆਪਾਂ ਨੂੰ ਪੇ ਕਰ ਰਹੇ ਸੀਗੇ। ਇਹਨਾਂ ਦੀ ਡਿਫਰੈਂਟ ਹੁੰਦੀ ਆ, ਲਾਈਕ ਪਰ ਡੇ ਵੀ ਕਰ ਸਕਦੇ ਹਾਂ, ਫਲੈਕਸੀਬਲ ਵੀ ਕਰ ਸਕਦੇ ਹਾਂ ਐਂਡ ਵੀਕ ਫॉर 1 ਵੀਕ ਵੀ ਇਹਨੂੰ ਸਟੇਕ ਕਰ ਸਕਦੇ ਹਾਂ ਐਂਡ ਅਪ ਟੂ 28 ਡੇਜ਼ ਰਾਈਟ। ਸੈਕਿੰਡ ਥਿੰਗ ਆਪਣੇ ਕੋਲ ਮਾਰਕੀਟ ਆ ਜਾਂਦੀ ਆ। ਮਾਰਕੀਟ ਦੇ ਵਿੱਚ ਆਪਾਂ ਨੂੰ ਸਾਰੇ ਕੋਇਨਸ ਮਿਲ ਜਾਣਗੇ। ਹੇਅਰ ਵੀ ਹੈਵ ਕੋਇਨਸ। ਇਹਨਾਂ ਨੂੰ ਮੈਂ ਵਾਚ ਲਿਸਟ ਦੇ ਵਿੱਚ ਰੱਖਿਆ ਆ, ਦੈਟਸ ਵਾਈ ਇਹ ਸਟਾਰ ਯੈਲੋ ਨਹੀਂ। ਲਾਈਕ ਅਗਰ ਮੈਂ ਕਿਸੇ ਕੋਇਨ ਨੂੰ ਆਪਣੀ ਵਿਸ਼ ਲਿਸਟ 'ਚ ਪਾਉਣਾ ਆ, ਲਾਈਕ ਬਾਰ ਲੱਭਣ ਦੀ ਬਜਾਏ ਹੈ ਨਾ, ਦੈਨ ਮੈਂ ਉਹਨਾਂ ਨੂੰ ਫੇਵਰੇਟ ਦੇ ਵਿੱਚ ਪਾ ਕੇ ਰੱਖਾਂਗੀ ਇੱਦਾਂ। ਐਂਡ ਇੱਥੇ ਲਾਸਟ ਪ੍ਰਾਈਜ਼ ਹੁੰਦਾ ਆ ਕਿ ਹੁਣ ਜਿਹੜਾ ਪ੍ਰਾਈਜ਼ ਚੱਲ ਰਿਹਾ
this time ਬਿਟਕੋਇਨ ਦਾ ਪ੍ਰਾਈਸ ਆ ਜਿਹੜਾ ਉਹ ਇੰਨੇ USDT ਚੱਲ ਰਿਹਾ। ਐਂਡ ਵਨ ਮੋਰ ਥਿੰਗ, ਇੱਥੇ ਨਾ ਆਪਾਂ ਪੇਅਰਸ ਵੀ ਚੈੱਕ ਕਰ ਸਕਦੇ ਹਾਂ, ਲਾਈਕ BTC ਦੇ USDT ਦੇ ਨਾਲ ਪੇਅਰ ਹੁੰਦੇ ਆ ਐਂਡ USDC ਦੇ ਨਾਲ ਵੀ। this is the price for everything, BTC ਦੇ ਨਾਲ, ਬਾਕੀ coins ਦੇ ਐਂਡ CRO ਐਂਡ ਇਨ ਕੈਟਾਗਰੀਜ਼ ਇੱਥੇ ਆਪਾਂ ਨੂੰ ਪਤਾ ਲੱਗ ਜਾਊਗਾ ਕਿ ਕਿਹੜੀਆਂ ਕੈਟਾਗਰੀ ਦੇ ਤੁਸੀਂ coins ਨੇ ਜਿਹੜੇ ਬਾਈ ਕਰਨਾ ਚਾਹੁੰਦੇ ਆ, ਦੈਨ ਉਹ ਆਪਾਂ ਇੱਥੋਂ ਆ ਕੇ ਸਰਚ ਕਰ ਸਕਦੇ ਹਾਂ। ਐਂਡ ਇਹ 24 ਆਵਰਸ ਦੇ ਵਿੱਚ ਕਿੰਨਾ ਚੇਂਜ ਆਇਆ ਇਥੀਰੀਅਮ ਦੇ ਵਿੱਚ, CRO ਦੇ ਵਿੱਚ, ਉਹ ਦੱਸੇਗਾ। ਐਂਡ 24 ਆਵਰਸ ਦੇ ਵਿੱਚ ਸਭ ਤੋਂ ਹਾਈਐਸਟ ਕਿੰਨਾ ਗਿਆ ਐਂਡ ਲੋਐਸਟ ਕਿੰਨਾ ਗਿਆ, ਉਹ ਆਪਾਂ ਨੂੰ ਇਹਨਾਂ ਦੋਨਾਂ ਕਾਲਮਸ ਪਤਾ ਲੱਗ ਜਾਏਗਾ। ਐਂਡ 24 ਆਵਰਸ ਦੇ ਵਿੱਚ ਕਿੰਨੀ ਵੋਲੀਅਮ ਬਾਏ ਔਰ ਸੈਲ ਕੀਤੀ ਗਈ ਸੇਮ ਚੀਜ਼ ਦੀ। ਉਹ ਟ੍ਰੇਡ ਆਪਾਂ ਲਾਸਟ ਦੇ ਵਿੱਚ ਆ ਕੇ ਕਰਦੇ ਹਾਂ। ਲੈਟਸ ਗੋ ਥਰੂ ਅਨਦਰ ਥਿੰਗਸ ਟੂ। ਹਾਂਜੀ, ਵੈਲਟ ਦੇ ਵਿੱਚ ਆਪਾਂ ਕੀ ਰੱਖਿਆ ਆ ਉਹ ਇੱਥੋਂ ਸ਼ੋ ਹੋ ਜਾਂਦਾ ਹੈ ਇਹ ਆਪਸ਼ਨ ਤੋਂ, ਲਾਈਕ ਟ੍ਰਾਂਜੈਕਸ਼ਨ ਹਿਸਟਰੀ, ਕਿੰਨੇ ਆਪਾਂ ਕਿਸੇ ਵੈਲਟ ਦੇ ਵਿੱਚ ਰੱਖੇ ਆ ਜਾਂ ਵਿਦਡਰਾ ਕੀਤੇ ਆ ਇਸ ਤੋਂ, ਆਹ ਵਾਲੀ ਮੇਰੀ ਹਿਸਟਰੀ ਹੈਗੀ ਆ ਕਿ ਕਿੰਨੇ ਮੈਂ ਸੈਲ ਕੀਤੇ ਆ ਜਾਂ ਕਿਹੜੇ ਐਪ ਤੋਂ ਕੀਤੇ ਆ। ਐਂਡ ਇੱਥੇ ਆਪਾਂ ਕੋਈ ਵੀ ਵੈਲਟ ਨੂੰ ਆਪਾਂ ਐਡ ਕਰਕੇ ਰੱਖ ਸਕਦੇ ਹਾਂ, ਲਾਈਕ ਇਹ ਆਪਸ਼ਨ ਆਉਂਦੀ ਹੈ ਐਡ ਵਿਦਡਰਾਅਲ ਐਡਰੈਸ। ਅਗਰ ਆਪਾਂ ਨੇ ਇੱਥੋਂ ਵਿਦਡਰਾ ਕਰਨੇ ਆ ਜਾਂ ਕਿਸੇ ਵੈਲਟ ਦੇ ਵਿੱਚੋਂ ਆਪਾਂ ਇਹਦੇ ਵਿੱਚ ਲੈ ਕੇ ਆਉਣੇ ਆ। ਐਂਡ ਬੈਂਕ ਟ੍ਰਾਂਸਫਰ, ਇੱਥੇ ਆਪਾਂ ਫਿਲਹਾਲ ਦੇ ਲਈ ਮੈਂ ਆਪਣਾ ਕੋਈ ਵੀ ਬੈਂਕ ਅਕਾਊਂਟ ਇਹਦੇ ਨਾਲ ਕਨੈਕਟ ਨਹੀਂ ਕੀਤਾ। ਇਹਦੇ ਵਿੱਚ ਆਪਾਂ ਡੈਬਿਟ ਕਾਰਡ, ਕ੍ਰੈਡਿਟ ਕਾਰਡ ਐਂਡ ਇੰਟਰੈਕਟ ਵੀ ਕਰ ਸਕਦੇ ਹਾਂ। ਅਗਰ ਤੁਸੀਂ ਇਸ ਆਪਸ਼ਨ 'ਤੇ ਜਾਓਗੇ, ਐਕਚੁਅਲੀ ਮੈਂ ਇਹ ਪ੍ਰੈਫਰ ਨਹੀਂ ਕਰਦੀ ਹੈਗੀ ਬਿਕੋਜ਼ ਆਈ ਥਿੰਕ ਦਿਸ ਇਜ਼ ਨਾਟ ਦੈਟ ਸੇਫ, ਇਸ ਲਈ ਫਿਰ ਮੈਂ ਇੰਟਰੈਕਟ ਕਰਨਾ ਜ਼ਿਆਦਾ ਬੈਟਰ ਸਮਝਦੀ ਹਾਂ। ਸੋ ਇਸ ਲਈ ਫਿਰ ਮੈਂ ਇਹਦੇ ਉੱਤੇ ਕੁਛ ਵੀ ਆਪਣੇ ਕਾਰਡ ਨਹੀਂ ਲਾਈਕ ਐਡ ਕੀਤੇ ਹੋਏ। ਇੱਥੇ ਆਪਣੇ ਆਰਡਰਸ ਹੋਣਗੇ ਕਿ ਕਿਹੜੇ ਕਿਹੜੇ ਸਪੋਟ ਲਗਾ ਕੇ ਰੱਖੇ ਆ ਆਪਾਂ ਨੇ, ਲਾਈਕ ਇਹ ਮੈਂ ਇੱਕ ਸੈਲਿੰਗ ਆਰਡਰ ਲਾਇਆ ਹੋਇਆ, ਸਟਾਪ ਲਾਸ ਲਗਾਇਆ ਹੋਇਆ ਹੈ ਨਾ, ਦੈਨ ਕਿਹੜੇ ਕਿਹੜੇ ਲੱਗੇ ਹੋਏ ਨੇ ਉਹ ਆਪਾਂ ਨੂੰ ਇੱਥੇ ਸਾਰੇ ਸ਼ੋ ਹੋ ਜਾਣਗੇ। ਅਤੇ ਇਹ ਆਪਣੀ ਆਰਡਰ ਹਿਸਟਰੀ ਹੋਊਗੀ ਜਿਹੜੇ ਕਿ ਆਪਣੇ ਆਰਡਰ ਕੰਪਲੀਟ ਹੋ ਚੁੱਕੇ ਨੇਗੇ, ਲਾਈਕ ਛੋਟੇ ਛੋਟੇ ਲਈ ਜਸਟ ਟੂ ਲਰਨ ਹੈ ਨਾ। ਠੀਕ ਹੈ ਨਾ, ਅਰਨ ਸੇਮ ਥਿੰਗ ਐਂਡ ਹੇਅਰ ਇਜ਼ ਅਵਰ ਰੈਫਰਲ ਕੋਡ। ਅਗਰ ਤੁਸੀਂ ਕਿਸੇ ਨੂੰ ਰੈਫਰ ਕਰਨਾ ਚਾਹੁੰਦੇ ਹੋ ਆਪਣੇ ਰੈਫਰ ਕੋਡ ਯੂਜ਼ ਕਰਕੇ ਉਹ ਵੀ ਕਰ ਸਕਦੇ ਹੋ। ਦਿਸ ਇਜ਼ ਅ ਰੈਫਰ ਕੋਡ ਐਂਡ ਲਿੰਕ ਵੀ ਸ਼ੇਅਰ ਕਰ ਸਕਦੇ ਹੋ ਇੱਥੋਂ ਕਾਪੀ ਕਰਕੇ। ਇੱਥੇ ਆਪਣਾ ਸਾਈਨ ਅਪ ਬੋਨਸ ਆ ਜਿਹੜਾ ਰੈਫਰਲ ਜਾਏਗਾ ਕਿ ਰਿਵਾਰਡਸ ਸਾਈਨ ਅਪ, ਅਗਰ ਕਿਸੇ ਦਾ ਰੈਫਰਲ ਯੂਜ਼ ਕਰਕੇ ਸਾਈਨ ਅਪ ਕਰਦੇ ਆ ਅਤੇ ਉੱਥੇ ਆਪਾਂ ਨੂੰ ਜੋ ਵੀ ਬੋਨਸ ਹੁੰਦਾ ਆ ਉਹ ਮਿਲ ਜਾਂਦਾ। ਐਂਡ ਟ੍ਰੇਡਿੰਗ ਫੀਸ ਕਮਿਸ਼ਨ, ਇਹਦੇ ਵਿੱਚ ਆਪਾਂ ਨੂੰ ਕਿੰਨਾ ਕਮਿਸ਼ਨ ਮਿਲਿਆ। ਐਂਡ ਲੈਟਸ ਗੋ ਬੈਕ ਟੂ ਦ ਮਾਰਕੀਟ। ਇਹ ਹੈਗੇ ਆ ਟ੍ਰੈਂਡਿੰਗ ਦੇ ਵਿੱਚ ਟੋਪ ਜਿਨ੍ਹਾਂ ਨੇ ਅੱਜ ਗੇਨ ਕੀਤਾ ਆ ਐਂਡ ਟੋਪ ਵੋਲੀਅਮ ਜਿਨ੍ਹਾਂ ਦੀ ਸਭ ਤੋਂ ਜ਼ਿਆਦਾ ਵੋਲੀਅਮ ਰਹੀ ਆ 24 ਆਵਰਸ ਦੇ ਵਿੱਚ। ਐਂਡ ਵਟਸ ਨਿਊ ਟੋਕਨਸ ਇੱਥੇ ਆਉਣਗੇ। here we go, ਇੱਥੇ ਆਪਾਂ ਨੂੰ ਇੱਕ ਚਾਰਟ ਦੇ ਵਿੱਚ ਪਤਾ ਲੱਗ ਜਾਂਦਾ ਹੈ ਕਿ ਹਾਂਜੀ ਇਹ ਸਭ ਤੋਂ ਜ਼ਿਆਦਾ ਕੋਇਨਸ ਨੇ ਜਿਹੜੇ ਬਾਈ ਕੀਤੇ ਆ ਜਾਂ ਸਭ ਤੋਂ ਘੱਟ ਕਿਹੜੇ ਹੈਗੇ ਆ ਐਂਡ ਅਦਰਸ ਦੇ ਵਿੱਚ। ਐਂਡ ਲੈਟਸ ਗੋ ਟੂ ਦ ਮਾਰਕੀਟ। ਹਾਂਜੀ, ਦਿਸ ਇਜ਼ ਦ ਮੇਨ ਪਾਰਟ ਜਿਹਦੇ ਲਈ ਵੀਡੀਓ ਬਣਾ ਰਹੇ ਹਾਂ ਆਪਾਂ। ਇੱਥੇ ਆਪਾਂ ਨੂੰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿਸੇ ਕੈਟਾਗਰੀਜ਼ ਨੇਗੀਆਂ, ਕਿਹੜੀ ਤੁਸੀਂ ਕੈਟਾਗਰੀ ਦੇ ਕੋਇਨਸ ਬਾਏ ਔਰ ਸੈਲ ਕਰਨਾ ਚਾਹੁੰਦੇ ਹੋ। ਦੈਨ ਫੇਵਰੇਟਸ ਔਰ ਇੱਥੇ ਪੇਅਰਸ ਆ ਜਾਣਗੇ। ਐਂਡ here we go, let's try with some this one। ਇੱਥੇ ਆਪਾਂ ਟ੍ਰੇਡ ਦੀ ਆਪਸ਼ਨ ਤੇ ਜਾਵਾਂਗੇ ਤੇ ਆਪਣੇ ਕੋਲ ਇਹ ਵਿੰਡੋ ਆ ਜਾਂਦੀ ਹੈ। ਐਂਡ ਇਸ ਸਾਈਡ ਤੇ ਚਾਰਟ, ਐਂਡ ਇਹ ਚਾਰਟ ਹੁੰਦਾ ਹੈ ਜਿਹੜਾ ਜੇ ਆਪਾਂ ਯੂਜ਼ ਕਰ ਰਹੇ ਹਾਂ crypto.com ਦੈਨ ਆਪਾਂ ਨੂੰ ਟ੍ਰੇਡਿੰਗ ਵਿਊ ਦਾ ਜਿਹੜਾ ਚਾਰਟ ਆ ਉਹ ਇੱਥੇ ਫ੍ਰੀ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ। ਛੋਟਾ ਜ਼ਰੂਰ ਆ ਬਟ ਆਪਾਂ ਨੂੰ ਯੂਜ਼ ਕਰ ਸਕਦੇ ਹਾਂ।
ਇੱਥੇ ਆਪਾਂ ਕੋਈ ਵੀ ਲਾਈਕ ਕੋਈ ਮੈਜ਼ਰਮੈਂਟਸ ਕਰਨੀਆਂ ਨੇ, ਕੋਈ ਹੈਡ ਐਂਡ ਸ਼ੋਲਡਰ ਦਾ ਚਾਰਟ ਬਣਾਉਣਾ ਆ, ਸਾਰੀਆਂ ਇਸ ਸਾਈਡ ਤੋਂ ਆਪਾਂ ਬਣਾ ਸਕਦੇ ਹਾਂ। ਐਂਡ ਇੱਥੇ ਇੰਡੀਕੇਟਰਸ ਨੇ, ਟਾਈਮ ਇੰਟਰਵਲ ਕਿਹੜਾ ਆਪਾਂ ਲੈ ਰਹੇ ਹਾਂ, ਲਾਈਕ 4 ਆਵਰਸ ਦਾ ਅਗਰ ਆਪਾਂ ਚਾਰਟ ਦੇਖਣਾ ਹੈ ਦੈਨ I will click on 4 hour। ਇੱਥੇ ਆਪਾਂ ਪੈਟਰਨ ਦੇਖਣਾ ਹੈ ਕਿ ਕਿਹੜਾ ਪੈਟਰਨ ਆਪਾਂ ਕੈਂਡਲਸ ਦਾ ਯੂਜ਼ ਕਰ ਰਹੇ ਹਾਂ। ਐਂਡ ਇੱਥੋਂ ਪਤਾ ਲੱਗਦਾ ਹੈ ਕਿ ਕਿੰਨੇ ਬਾਏ ਔਰ ਸੈਲ ਆਰਡਰਸ ਲੱਗ ਰਹੇ ਨੇ। ਇਹ ਸਾਰੇ ਸੈਲਿੰਗ ਆਰਡਰਸ ਨੇ ਐਂਡ ਇਹ ਸਾਰੇ ਬਾਏ ਆਰਡਰਸ ਨੇ। ਐਂਡ ਇੱਥੋਂ ਇੰਡੀਕੇਟਰਸ ਵੀ ਲਗਾ ਸਕਦੇ ਹਾਂ, ਲਾਈਕ ਫॉर ਨਾउ ਮੂਵਿੰਗ ਐਵਰੇਜ ਦੇ ਇੰਡੀਕੇਟਰਸ ਲੱਗੇ ਆ। ਐਂਡ ਦਿਸ ਇਜ਼ ਆਰਡਰ ਬੁੱਕ। ਇਹ ਆਰਡਰ ਬੁੱਕ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਸਾਰੇ ਸੈਲ ਆਰਡਰਸ ਲੱਗੇ ਹੋਏ ਨੇ, ਇਹ ਬਾਏ ਆਰਡਰਸ ਲੱਗੇ ਨੇ ਐਂਡ ਦਿਸ ਇਜ਼ ਦ ਕਰੰਟ ਪ੍ਰਾਈਜ਼ ਆਫ ਐਨੀ ਕੋਇਨ। ਲਾਈਕ ਇਸ ਟਾਈਮ ਜਿਹੜਾ ਮਾਰਕੀਟ ਦੇ ਵਿੱਚ ਕਿਸੇ ਕੋਇਨ ਦਾ ਪ੍ਰਾਈਜ਼ ਚੱਲ ਰਿਹਾ, ਦਿਸ ਇਜ਼ ਦ ਪ੍ਰਾਈਜ਼। ਐਂਡ ਟ੍ਰੇਡਿੰਗ ਹਿਸਟਰੀ ਦੇ ਵਿੱਚ ਇੱਥੇ ਜਿੰਨੇ ਵੀ ਆਰਡਰ ਲੱਗਦੇ ਆ ਉਹ ਸਾਰੇ ਟ੍ਰੇਡਿੰਗ ਹਿਸਟਰੀ ਦੇ ਵਿੱਚ ਆਪਾਂ ਨੂੰ ਸ਼ੋ ਹੋ ਜਾਂਦੇ ਆ, ਚਾਹੇ ਉਹ ਬਾਏ ਵਾਲੇ ਨੇ ਜਾਂ ਸੈਲਿੰਗ ਵਾਲੇ ਨੇ। ਐਂਡ ਹੁਣ ਜੇ ਮੈਂ ਬਾਏ ਕਰਨਾ ਆ ਕੋਈ CRO ਹੈ ਨਾ, ਦੈਨ ਮੈਂ ਇੱਥੇ ਜਾ ਕੇ ਬਾਏ ਕਰੂੰਗੀ। ਲਿਮਿਟ ਆਰਡਰ ਦੇ ਵਿੱਚ ਇੱਥੇ 3 ਆਪਸ਼ਨਸ ਆਪਾਂ ਨੂੰ ਮਿਲ ਜਾਂਦੀਆਂ ਨੇਗੀਆਂ, ਲਿਮਿਟ ਦੀਆਂ, ਮਾਰਕੀਟ ਐਂਡ ਸਟਾਪ ਲਿਮਿਟ ਦੀਆਂ। ਇੱਥੋਂ ਆਪਾਂ ਬਾਏ ਐਂਡ ਸੈਲ ਕਰ ਸਕਦੇ ਹਾਂ। ਐਂਡ ਫॉर ਨਾउ ਲੈਟਸ ਟਰਾਈ ਟੂ ਐਡ ਲਿਮਿਟ ਆਰਡਰ। ਹੁਣ ਆਪਾਂ ਮੰਨ ਸਕਦੇ ਹਾਂ ਕਿ ਇੱਥੇ ਇਹਨਾਂ ਨੇ ਆਪਾਂ ਨੂੰ ਇਹ ਪ੍ਰਾਈਜ਼ ਦਿੱਤਾ ਆ, ਇਹ ਆਪਣੇ ਆਪ ਹੀ ਉਹਨਾਂ ਨੇ ਦਿੱਤਾ ਆ। ਲਿਮਿਟ ਦੇ ਵਿੱਚ ਇਹ ਹੁੰਦਾ ਹੈ ਕਿ ਅਗਰ ਆਪਾਂ ਨੂੰ ਮਾਰਕੀਟ ਪ੍ਰਾਈਸ ਤੋਂ ਥੋੜ੍ਹੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਨੂੰ ਕੋਈ ਚੀਜ਼ ਚਾਹੀਦੀ ਆ, ਫੋਰ ਇੰਸਟੈਂਸ ਮੈਂ ਇੱਥੇ ਪ੍ਰਾਈਸ ਆ ਰਿਹਾ 0.55802। ਅਗਰ ਮੈਂ ਇਸ ਤੋਂ ਘੱਟ ਲੈਣਾ ਆ, ਲਾਈਕ 53 ਦੇ ਉੱਤੇ ਲੈਣਾ ਆ, ਹੈ ਨਾ, 53000। ਮੰਨ ਲਓ ਕਿ ਅਗਰ ਇਹ ਮੈਂ ਲਾਉਣਾ ਆ, ਇਹ USDT ਦੇ ਵਿੱਚ ਲਗਾਉਂਗੀ। ਆਲਰੇਡੀ ਮੇਰੇ ਕੋਲੇ ਥੋੜ੍ਹੇ ਕੁ ਬਾਈ ਕੀਤੇ ਪਏ ਹੈਗੇ ਆ USDT। ਐਂਡ ਇਹ ਮੈਂ ਪ੍ਰਾਈਜ਼ ਮਾਰਕੀਟ ਵੈਲਿਊ ਦੇ ਨਾਲੋਂ ਘੱਟ ਹੀ ਰੱਖੂੰਗੀ ਕਿ ਜਦੋਂ ਵੀ ਪ੍ਰਾਈਜ਼ ਇਸ ਕੋਇਨ ਦਾ ਇਸ ਪ੍ਰਾਈਜ਼ ਨੂੰ ਟੱਚ ਕਰਦਾ ਆ ਤੇ ਆਪਣੇ ਆਪ ਇਹ ਬਾਏ ਹੋ ਸਕਣ। ਸੇਮ ਇੱਥੇ ਰੱਖੂੰਗੀ 53 ਪ੍ਰਾਈਜ਼। ਐਂਡ ਮੀਨਸ ਇਹਨਾਂ ਨੇ ਦੇਖ ਲਿਆ ਹੈ ਕਿ ਹਾਂਜੀ ਇੱਕ ਸਾਨੂੰ ਇੱਕ CRO ਚਾਹੀਦਾ ਇਸ ਪ੍ਰਾਈਸ ਦੇ ਉੱਤੇ, ਫਿਰ ਆਪਾਂ ਜਾ ਕੇ ਇਹ ਬਾਏ ਕਰ ਲੈਣੇ। ਤੇ ਨੈਕਸਟ ਹੈਗੀ ਆਪਸ਼ਨ ਆਪਣੇ ਕੋਲ ਮਾਰਕੀਟ ਦੀ। ਮਾਰਕੀਟ ਦੇ ਵਿੱਚ ਆਪਾਂ ਨੇ ਪ੍ਰਾਈਸ ਨਹੀਂ ਸੈੱਟ ਕਰਨਾ ਹੈਗਾ। ਮਾਰਕੀਟ ਦੇ ਵਿੱਚ ਆਪਾਂ ਨੇ ਸਿਰਫ ਵੋਲੀਅਮ ਸੈੱਟ ਕਰਨੀ ਹੈ ਕਿ ਆਪਾਂ ਨੂੰ ਕਿੰਨੇ CRO ਚਾਹੀਦੇ ਆ ਜਾਂ ਕਿੰਨੇ ਬਿਟਕੋਇਨ ਚਾਹੀਦੇ ਆ, ਤੇ ਆਪਾਂ ਨੇ ਉਹ ਸਿਰਫ ਇੱਥੇ ਭਰਨਾ ਆ ਕਿ ਹਾਂਜੀ ਸਾਨੂੰ ਇੰਨੀ ਅਮਾਊਂਟ ਦੇ ਚਾਹੀਦੇ ਆ। ਮਤਲਬ ਮੇਰੇ ਕੋਲ USDT ਨੇਗੇ, ਮੈਂ 100 USDT ਦੇ ਬਾਏ ਕਰਨਾ ਚਾਹੁੰਦੀ ਹਾਂ CRO। ਦੈਨ ਇਹਨਾਂ ਨੇ ਆਪਣੇ ਆਪ ਮੈਨੂੰ ਆਪਸ਼ਨ ਦੇ ਦੇਣੀ ਹੈ। ਮਾਰਕੀਟ ਦਾ ਜੋ ਵੀ ਪ੍ਰਾਈਸ ਹੋਏਗਾ ਉਸ ਪ੍ਰਾਈਸ ਦੇ ਆਪਾਂ ਨੂੰ ਮਿਲ ਜਾਣੇ ਆ। ਲਾਈਕ ਹੇਅਰ ਮੈਂ 100 USDT ਦੇ ਬਾਏ ਕਰਨ ਲੱਗੀ ਹਾਂ, ਦੈਨ ਇੰਨੇ ਮੈਨੂੰ CRO ਮਿਲ ਜਾਣਗੇ। ਐਂਡ ਥਰਡ ਆਪਸ਼ਨ ਆਉਂਦੀ ਆ ਆਪਾਂ ਨੂੰ ਸਟਾਪ ਲਾਸ ਦੀ, ਉਹ ਹੈਗੀ ਆ ਸਟਾਪ ਲਿਮਿਟ ਦੇ ਉੱਤੇ। ਅਗਰ ਮੈਂ ਸੈਲ ਕਰਨੇ ਆ, ਮੰਨ ਲਓ ਕਿ ਪ੍ਰਾਈਸ ਨੀਚੇ ਜਾ ਰਿਹਾ ਮਾਰਕੀਟ ਦਾ, ਦੈਨ ਬਹੁਤ ਜ਼ਿਆਦਾ ਡਰੋਪ ਹੋ ਰਿਹਾ ਜਾਂ ਮੈਂ ਨਹੀਂ ਚਾਹੁੰਦੀ ਹੈਗੀ ਕਿ ਮੈਂ ਅਗਰ ਬਾਏ ਕੀਤਾ ਹੈ ਤੇ ਮੈਨੂੰ ਲੋਸ ਦੇ ਵਿੱਚ ਜਾਵਾਂ, ਹੈ ਨਾ, ਦੈਨ ਉਹਦੇ ਲਈ ਸਟਾਪ ਲਿਮਿਟ ਲਗਾ ਕੇ ਰੱਖਾਂਗੇ, ਸਟਾਪ ਲਾਸ ਸੌਰੀ। ਐਂਡ ਉਹਦੇ ਵਿੱਚ ਕੀ ਆ ਕਿ ਆਪਾਂ ਨੂੰ ਜ਼ਿਆਦਾ ਨੁਕਸਾਨ ਨਹੀਂ ਹੁੰਦਾ ਹੈਗਾ। ਹਾਂ ਥੋੜ੍ਹਾ ਬਹੁਤ ਆਪਾਂ ਜਿੰਨਾ ਕੁ ਮਤਲਬ ਚੱਲ ਸਕਦੇ ਹਾਂ ਉਨਾ ਕੁ ਆਪਾਂ ਲਗਾ ਲਵਾਂਗੇ। ਮੰਨ ਲਓ ਕਿ ਅਗਰ ਮੈਂ ਬਾਏ ਕੀਤਾ ਆ 66.66 'ਤੇ ਜਾ ਕੇ, ਐਂਡ ਨਾਓ ਮਾਰਕੀਟ ਚੱਲ ਰਹੀ, ਮਾਰਕੀਟ 'ਤੇ ਜਾਣ ਦੇ ਚਾਂਸਿਸ ਹੈਗੇ ਆ ਕਿ 40 ਜਾਂ 48 ਤੱਕ ਚੱਲ ਜਾਏ, ਹੈ ਨਾ, ਦੈਨ ਮੈਂ ਥੋੜ੍ਹਾ ਨੀਚੇ ਬਾਇੰਗ ਤੋਂ ਨੀਚੇ ਜਾਂ ਤੁਹਾਡੇ ਅਕੋਰਡਿੰਗ ਜੋ ਵੀ ਤੁਹਾਡਾ ਐਵਰੇਜ ਹੋਏਗੀ, ਹੈ ਨਾ, ਡਾਲਰ ਕੋਸਟ ਐਵਰੇਜ, ਉਹਦੇ ਅਕੋਰਡਿੰਗ ਫਿਰ ਸਟਾਪ ਲਾਸ ਲਗਾ ਦੇਵਾਂਗੇ ਤਾਂ ਕਿ ਆਪਾਂ ਨੂੰ ਲੋਸ ਨਾ ਹੋਏ ਐਂਡ ਆਪਾਂ ਆਪਣਾ ਪ੍ਰੋਫਿਟ ਵੀ ਕੱਢ ਸਕੀਏ। ਐਂਡ ਇਹਦੇ ਵਿੱਚ ਆਪਾਂ ਸਟਾਪ ਲਾਸ ਲਗਾਵਾਂਗੇ। ਮੰਨ ਲਓ ਕਿ ਹੁਣ 55 ਦੇ ਉੱਤੇ ਆ, ਦੈਨ ਮੈਂ 48 'ਤੇ ਜਾਂ 50 ਦੇ ਉੱਤੇ ਸਟਾਪ ਲਾਸ ਲਗਾ ਦੇਵਾਂ।
ओके 50 ਦੇ ਉੱਤੇ ਲਗਾ ਦਿੱਤਾ ਹੈ ਐਂਡ ਕਿੰਨੀ ਆਪਾਂ ਵੋਲੀਅਮ ਸੈਲ ਕਰਨੀ ਆ ਅਗਰ ਸਾਰੇ ਦੇ ਸਾਰੇ CRO ਜਾਂ ਸਾਰੇ ਦੇ ਸਾਰੇ ਕੋਇਨਸ ਤੁਸੀਂ ਆਪਣੇ ਸੈਲ ਕਰਨੇ ਹੈਗੇ ਆ ਦੈਨ ਆਪਾਂ ਇਹਨੂੰ ਐਡਜਸਟ ਕਰ ਸਕਦੇ ਹਾਂ ਔਰ ਜਿੰਨੇ ਵੀ ਫਿਲਹਾਲ ਦੇ ਲਈ ਮੇਰੇ ਕੋਲ ਨਹੀਂ ਹੈਗੇ ਇਸ ਲਈ ਨਹੀਂ ਸ਼ੋ ਕਰ ਰਿਹਾ ਹੈ ਬਟ ਅਦਰਵਾਈਜ਼ ਆਪਾਂ ਇੱਥੋਂ ਐਡਜਸਟ ਕਰ ਸਕਦੇ ਹਾਂ 25% 50% 75 ਔਰ ਸਾਰੇ ਦੇ ਸਾਰੇ 100% ਐਂਡ ਸੈਲ ਆਰਡਰ ਲਗਾ ਦਿਆਂਗੇ ਓਕੇ ਅਗਰ ਪ੍ਰਾਈਸ ਉਸ ਇਸ ਪ੍ਰਾਈਸ ਨੂੰ ਟੱਚ ਕਰਦਾ ਤੇ ਆਪਣੇ ਆਪ ਸਾਰੇ ਸੈਲ ਹੋ ਜਾਣ ਤੇ ਆਪਾਂ ਨੂੰ ਜ਼ਿਆਦਾ ਲਾਸ ਨਾ ਹੋਏ ਦਿਸ ਵਾਜ਼ ਦ ਇੰਪੋਰਟੈਂਟ ਥਿੰਗ I wanted to show and ਇੱਥੇ ਆਪਣੇ ਆ ਜਾਣਗੇ ਆਰਡਰਸ ਲਾਈਕ ਸਟਾਪ ਲਾਸ ਜਾਂ ਆਪਣੇ ਲਿਮਿਟ ਆਰਡਰ ਲਗਾਏ ਹੈਗੇ ਆ ਉਹ ਆਪਾਂ ਨੂੰ ਇੱਥੇ ਮਿਲ ਜਾਣਗੇ ਪਰ ਨਾਓ ਅੱਜ ਆਪਾਂ ਨੇ ਨਹੀਂ ਲਗਾਏ ਹੈਗੇ ਐਂਡ ਇੱਥੇ ਹੈਗੀ ਆ ਹਿਸਟਰੀ ਤੇ ਲਾਸਟ ਡੇਜ਼ ਦੇ ਵਿੱਚ ਕਿਹੜੇ ਫਿਲ ਹੋ ਚੁੱਕੇ ਆ ਜਾਂ ਕਿਹੜੇ ਲਗਾਏ ਹੋਏ ਆ ਤੁਸੀਂ ਉਹ ਆਪਾਂ ਟਾਈਮ ਵੀ ਐਡਜਸਟ ਕਰ ਸਕਦੇ ਹਾਂ ਕਿ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਲਗਾਏ ਨੇ ਉਹ ਵੀ ਐਡਜਸਟ ਹੋ ਸਕਦਾ ਐਂਡ ਇੱਥੋਂ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਇਸ ਤਰੀਕ ਤੱਕ ਕਿੰਨੇ ਕੁ ਲੱਗੇ ਹੈਗੇ ਐਂਡ ਇੱਥੇ ਆਪਣੇ ਐਸੈਟਸ ਨੇ ਕਿ ਜਿਹੜੇ ਕੋਇਨ ਤੁਸੀਂ ਬਾਈ ਕਰਕੇ ਰੱਖੇ ਹੋਏ ਨੇ ਐਂਡ ਕਿੰਨੀ ਅਮਾਊਂਟ ਦੇ ਵਿੱਚ ਅਵੇਲੇਬਲ ਹੈਗੇ ਆ ਉਹ ਇੱਥੇ ਆਪਾਂ ਨੂੰ ਸ਼ੋ ਹੋ ਜਾਂਦੇ ਆ and that's it and one more important thing I want to show you that is अगर आप बाय भी कर लिया सब सारी ट्रेडिंग भी हो चुकी है then सिक्योरिटी अपनी रह गई है then is must ਉਹਦੇ ਲਈ ਆਪਾਂ ਇੱਥੇ ਸਿਕਿਉਰਿਟੀ ਤੇ ਜਾਣਾ ਆ ਸਿਕਿਉਰਿਟੀ ਤੇ ਜਾ ਕੇ ਇੱਥੇ ਦਿਸ ਇਜ਼ ਪ੍ਰੋਫਾਈਲ ਇੱਥੇ ਆਪਾਂ ਜੋ ਵੀ ਆਪਾਂ ਆਪਣੀ ਜੀਮੇਲ ਆਈਡੀ ਆ ਜਾਂ ਆਪਣਾ ਫੋਨ ਆ ਉਹ ਆਪਾਂ ਨੂੰ ਇੱਥੇ ਪਤਾ ਲੱਗ ਜਾਏਗਾ ਪ੍ਰੋਫਾਈਲ 'ਚ ਜਾ ਕੇ ਤੇ ਕਿਹੜਾ ਫੋਨ ਕਨੈਕਟ ਕੀਤਾ ਆ ਕਿਹੜੀ ਜੀਮੇਲ ਆਈਡੀ ਤੇ ਤੁਹਾਡੀ ਇਹ ਲੌਗਇਨ ਚੱਲ ਰਿਹਾ ਸਿਕਿਉਰਿਟੀ ਦੇ ਵਿੱਚ ਦਿਸ ਇਜ਼ ਮੋਸਟ ਇੰਪੋਰਟੈਂਟ ਥਿੰਗ ਟੂ ਫੈਕਟਰ ਔਥੈਂਟੀਕੇਸ਼ਨ ਇਹਦੇ ਲਈ ਤੁਸੀਂ ਗੂਗਲ ਔਥੈਂਟੀਕੇਟਰ ਆ ਜਿਹੜਾ ਉਹ ਐਪ ਸਟੋਰ ਤੋਂ ਜਾਂ ਐਪਲ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ ਇਹਦੇ ਵਿੱਚ ਜਸਟ ਆਪਾਂ ਨੇ ਇੱਕ ਬਾਰਕੋਡ ਹੈਗਾ ਉਹਨੂੰ ਸਕੈਨ ਕਰ ਲੈਣਾ ਹੈ ਐਂਡ ਇਹਨੂੰ ਜਦੋਂ ਵੀ ਤੁਸੀਂ ਬਾਏ ਐਂਡ ਸੈਲ ਕਰਨੇ ਆ ਜਾਂ ਵਿਦਡਰਾਅ ਕਰਨੇ ਆ ਜਾਂ ਅਸੈਪਟ ਕਰਨੇ ਆ ਤੇ ਹਮੇਸ਼ਾ ਇਹਨੂੰ ਔਨ ਰੱਖਣਾ ਆ ਇਹਦੇ ਨਾਲ ਕੀ ਹੈ ਇੱਕ ਐਕਸਟਰਾ ਲੇਅਰ ਆਫ ਸਿਕਿਉਰਿਟੀ ਮਿਲ ਜਾਂਦੀ ਹੈ ਆਪਣੇ ਵੈਲਟ ਨੂੰ ਔਰ ਐਕਸਚੇਂਜ ਨੂੰ ਇਹਦੇ ਵਿੱਚ ਐਕਟੀਵਿਟੀ ਆ ਕਿ ਕਿੱਥੇ ਕਿੱਥੇ ਇਹ ਲੌਗਇਨ ਹੋਇਆ ਆ ਹੁਣ ਤੱਕ ਐਂਡ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਚੀਜ਼ ਮਿਲ ਸਕਦੀ ਹੈ ਕਿ ਤੁਸੀਂ ਇਹਦੇ ਸਿਕਿਉਰਿਟੀ ਦੇ ਵਿੱਚ ਆਪਣੀ ਈਮੇਲ ਆਈਡੀ ਵੀ ਐਡ ਕਰ ਸਕਦੇ ਹੋ ਉਹਦੇ ਨਾਲ ਇਹ ਹੋਏਗਾ ਕਿ ਪਹਿਲਾਂ ਤੁਹਾਨੂੰ ਟੂ ਫੈਕਟਰ ਔਥੈਂਟੀਕੇਟਰ ਦਾ ਕੋਡ ਆਏਗਾ ਐਂਡ ਦੈਨ ਤੁਹਾਨੂੰ ਇੱਕ ਮੇਲ ਆਏਗੀ ਜਿਹਦੇ ਵਿੱਚ ਇੱਕ ਕੋਡ ਆਏਗਾ ਜਦੋਂ ਵੀ ਤੁਸੀਂ ਲੌਗਇਨ ਕਰਨਾ ਹੈ ਕਿਸੇ ਵੀ ਡਿਵਾਈਸ ਦੇ ਉੱਤੇ ਐਂਡ ਇਹਦੇ ਵਿੱਚ ਆਪਾਂ ਨੂੰ ਵਿਦਡਰਾਅਲ ਵਾਈਟ ਲਿਸਟ ਵੀ ਮਿਲ ਸਕਦੀ ਹੈ ਟਰਸਟਡ ਡਿਵਾਈਸ ਵੀ ਐਡ ਤੁਸੀਂ ਕਰ ਸਕਦੇ ਹੋ ਅਗਰ ਤੁਸੀਂ ਆਪਣਾ ਕੰਪਿਊਟਰ ਜਾਂ ਲੈਪਟਾਪ ਜਾਂ ਮੋਬਾਈਲ ਯੂਜ਼ ਕਰਦੇ ਹੋ ਤੇ ਉੱਥੇ ਮੋਸਟ ਆਫ ਦਾ ਟਾਈਮ ਤੁਸੀਂ ਆਪਣੀ ਆਈਡੀ ਲੌਗਇਨ ਹੀ ਰੱਖਦੇ ਹੋ ਦੈਨ ਤੁਸੀਂ ਆਪਣੀ ਟਰਸਟਡ ਡਿਵਾਈਸ ਆ ਜਿਹੜੀ ਉਹ ਐਡ ਕਰ ਸਕਦੇ ਹੋ ਇੱਥੇ ਦੈਟਸ ਇਟ ਫॉर ਟੁਡੇ ਅਗਰ ਫਿਰ ਵੀ ਤੁਹਾਨੂੰ ਕੋਈ ਇਹਦੇ ਵਿੱਚ ਕੋਈ ਹੈਲਪ ਚਾਹੀਦੀ ਆ ਜਾਂ ਨਹੀਂ ਸਮਝ ਲੱਗ ਰਿਹਾ ਦੈਨ ਪਲੀਜ਼ ਅਗੇਨ ਰਿਕੁਐਸਟ ਹੈ ਜ਼ਰੂਰ ਦੱਸਿਓ ਤਾਂ ਕਿ ਹੈਲਪ ਕਰ ਸਕਾਂ ਤੁਹਾਡੀ ਐਂਡ ਥੈਂਕ ਯੂ ਫॉर ਵਾਚਿੰਗ ਵੀਡੀਓ ਐਂਡ ਥੈਂਕ ਯੂ ਫॉर योर ਸਪੋਰਟ ਨੇ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਲਾਈਕ ਐਂਡ ਸਪੋਰਟ ਕਰ ਦਿਓ ਸ਼ੇਅਰ ਕਰ ਦਿਓ ਤਾਂ ਕਿ ਦੂਸਰੇ ਵੀ ਸਿੱਖ ਸਕਣ